17 तरीक नूं लैटर लिखी चाइना नूं इस पन्नू ने भी जिहड़ा तुसी हिंदुस्तान दे पंजाब दे जिहड़े लोग शहीद किए उहदे विच असी तुहाडे नाल ते मैं इस गल की सपोर्ट करना ते आने वाले दिनों च महीनों च तुहाडे कोल मैं तुहाडे आके तुहानूं मिलूंगा। वाहेगुरु जी का खालसा वाहेगुरु जी की फतेह। गुरु प्यारे तो इस सब आखूबी जानते हो कि चीन वालों हुए हमले ते भारत के वीर जवान शहीद हुए ने जिन्हां विचों चार जवान पंजाब दे भी ने। पर आखिर वो कौन है जो चीन दे नाल मिलके पंजाब दे खिलाफ या भारत दे खिलाफ साजिश कर रहा है? आखिर कौन है जिसने विदेश तो चीन नूं यह खत लिखा कि वह जल्द उन्हां नाल मुलाकात करनगे ते जो कुछ भी चीन ने कीता है वह बहुत वधिया कीता है। आखिर कौन है जो विदेशों विच बैठ के साडियां सरहदां नूं साडे जवानां नूं खुरदियां वेख के खुश है? ये सारे ही इल्जाम रवनीत सिंह बिट्टू ने लगाए ने सिख फॉर जस्टिस ते। की कुछ कहा, मारते एक नजर। सत श्री अकाल जी। पहला तो क्योंकि बहुत बड़ा इंडिया ते चाइना दा जिहड़ा बॉर्डर ते लड़ाई चल रही है उहदे विच साडे बहुत ही जवान जिहड़े ने सारे देश तो अलग अलग स्टेट्स तो शहीद होए। साडे पंजाब तो चार जवान ने जिहड़े शहीद होए ने, हुणी उहनां दीआं जिहड़ीआं बॉडीज़ ने वो तकरीबन अपने अपने जिले च अपने अपने परिवारां दे विच आ गईआं। ते जदों आ हुण टैलीविज़न ते देख रहे हैं भी किस तरीके नाल परिवार माँ बच्चे बिलक रहे आ, रो रहे आ, पर कितें ना कितें दिल च उहनां दे इह आ भी असीं देश लई साडे बच्चिआं ने शहादत दित्ती आ, कुरबानी दित्ती आ, बहुत वड्डी गल। असीं उहनां नूं सिजदा करदे आ, सलूट करदे आ, सलाम करदे आ। पर जिहड़ी मैं पिछले कई दिनों तो गल करदा आ रहा वह गल भी वधदी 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 नौं लैण नूं भी जी नहीं करदा। ये सिख फॉर जस्टिस की जिहड़ी गल करदा गुरबंत पन्नू लगातार टैलीफोन उहदे पिछले दिनों दा आ रहा, मैं थोड़े मूहरे ये गल लगातार रखदा रहा भी ये जथेदार साहब जिहड़े ने हरप्रीत सिंह ने जिहड़ी सपोर्ट की आ, जां दलजीत दोसांझ ने की आ, जां जैजी बी ने की आ, उन्हां नूं लोक मूँह तोड़ जवाब देण रोकण। हुण होया कि उत्थों 17 तरीक नूं लैटर लिखी चाइना नूं इस पन्नू ने भी जिहड़ा तुसीं हिंदुस्तान दे पंजाब दे जिहड़े लोग शहीद कीते आ उहदे विच असीं तुहाडे नाल ते मैं इस गल की सपोर्ट करदा ते आने वाले दिनों च महीनों च थोड़े कोल मैं थोड़े आके थोनू मिलूंगा ते सारे एशिया दे बाकी कंट्रीज च भी जाऊंगा। मैं यही गल कहिंदा सी भी वह टैलीफोन दा जवाब देना चाहिए। हुण लगातार दो दिन दे टैलीफोन आ रहे हैं, साडी एजेंसीज भी बैठिया है जिहड़ियां वो भी पता नहीं की कर रही है। वो ये कह रहे हैं भी हर सिख जिहड़ा फौजी आ मिलटरी च पंजाब तो भी उहनू अपने देश के दे खिलाफ बगावत करनी चाहिए है ते जिन्नी उहदी तनखाह है वो तो 5000 वध जिहड़ी तनखाह है असीं भेजांगे। पर वो ये नहीं जानते भी ये सिख ने, ये पंजाबी ने, ये लगातार कोई भी लड़ाई हुई है देश दी इन्होंने मुल्क नूं बचाया होया ते अज भी रोज़ मूहरे होकर कुरबानियां दिंदे आ। तुसीं सारी दुनिया दीआं इन्हां नूं चीज़ां दे दो, पन्नू साहब जिहड़े तुसीं गदार लोग हो ना, एक होर जे एस धालीवाल तुहाडा साथी, एक गदार लोग हो तुसीं, गदार मुल्क दे। एक एक साडा फौजी वो अरबां खरबां दा मालक आ, उहदा दिल वो देश दे लई कुरबानी देण लई जांदा। जिद्दण अपने घरों फौज च जांदा वो सोच के जांदा भी मैं अपने देश लई शहादत जाम पीना, ते तुसीं उहनां नूं खरीद लोगे? थोड़ी की औकात आ? तुसीं तां आप भज्जे होए भगौड़े हो, तुसीं उहनां नाल गल करदे हो। पर मैं अज जो ये दोनों जाने लगे हुए आ करन, तां कर रहे आ वो जिहड़े प्राइम मिनिस्टर ते ये गल एक्सटर्नल अफेयर अमित शाह जी ने गल करके जल्दी तो जल्दी भी ये अमेरिका नूं, अमेरिका दे प्रेजिडेंट नूं, उहदे मिनिस्टर नाल गल करके
ਇਹ ਉਹਨਾਂ ਨੂੰ ਦੱਸਿਆ ਜਾਵੇ ਵੀ ਇਹ ਤੁਹਾਡੀ ਧਰਤੀ 'ਤੇ ਬਹਿ ਕੇ ਜਿਹੜਾ ਤੁਹਾਡਾ ਦੁਸ਼ਮਣ ਆ, ਯੂ ਐੱਸ ਏ ਦਾ ਦੁਸ਼ਮਣ ਆ ਚਾਈਨਾ, ਉਹਦੀ ਸਪੋਰਟ ਕਰ ਰਿਹਾ, ਉਹਦੀ ਮਦਦ ਕਰ ਰਿਹਾ, ਅਤੇ ਇਹਨਾਂ ਨੂੰ ਉੱਥੋਂ ਜਾਂ ਤਾਂ ਇਹਨਾਂ ਨੂੰ ਆਪ ਫੜੋ ਜਾਂ ਡਿਪੋਰਟ ਕਰੋ, ਫਿਰ ਅਸੀਂ ਸਿੱਧੇ ਕਰੀਏ ਇਹਨਾਂ ਨੂੰ। ਦੂਜੀ ਗੱਲ ਮੇਰੀ ਹੱਥ ਜੋੜ ਕੇ ਸਰਕਾਰ ਨੂੰ ਬੇਨਤੀ ਹੈ, ਇਹ ਅਤੇ ਇਹਨਾਂ ਜਿਹੜੇ ਤਿੰਨੋਂ ਅਕਾਲ ਤਖ਼ਤ ਦੇ ਜਥੇਦਾਰ ਹਰਪ੍ਰੀਤ ਸਿੰਘ, ਇਹ ਦਲਜੀਤ ਦੁਸਾਂਝ, ਜਿਹੜੇ ਲੋਕਾਂ ਨੇ ਐਡਾ ਇਹਨਾਂ ਨੂੰ ਬਣਾਇਆ, ਦੁਨੀਆ ਦੇਖਦੀ ਹੈ ਇਹਨਾਂ ਨੂੰ, ਅਤੇ ਇਹ ਜੈ ਜੀ ਵੀ ਜਿਹੜੇ ਉਰੇ ਪੰਜਾਬ ਦੇ ਵਿੱਚ ਲੋਕਾਂ ਨੇ ਇਹਨਾਂ ਨੂੰ ਚਾਹੇ ਇਹਨਾਂ ਦੇ ਗਾਣੇ ਪਸੰਦ ਕੀਤੇ, ਚਾਹੇ ਇਹਨਾਂ ਦੀਆਂ ਪਿਕਚਰਾਂ ਪਸੰਦ ਕੀਤੀਆਂ, ਚਾਹੇ ਵਿਆਹਾਂ 'ਤੇ ਸਾਡੇ ਲੱਖਾਂ ਰੁਪਈਆ ਦੇ ਕਰੋੜਾਂ ਰੁਪਈਆ ਇਹਨਾਂ ਨੂੰ ਬਣਾਇਆ, ਅਤੇ ਅੱਜ ਇਹ ਸਾਡੇ ਪੰਜਾਬ ਦੇ ਉਲਟ ਗੱਲ ਕਰਦੇ ਆ। ਇਹ ਤਿੰਨਾਂ 'ਤੇ ਹਰ ਪੁਲਿਸ ਸਟੇਸ਼ਨ ਦੇ ਵਿੱਚ FIR ਦਰਜ ਹੋਣੀ ਚਾਹੀਦੀ ਹੈ ਦੇਸ਼ ਧਰੋਹ 'ਤੇ। ਨਹੀਂ, ਇਹ ਬਹੁਤ ਅੱਗੇ ਵੱਧ ਰਹੇ ਆ, ਬਹੁਤ ਇਹਨਾਂ ਦੀ ਹਿੰਮਤ ਹੋਰ ਵਧੇਗੀ, ਫਿਰ ਆਪਾਂ ਪਹਿਲਾਂ ਵਾਂਗੂ ਔਖੇ ਹੋਵਾਂਗੇ, ਜਿਵੇਂ ਆਪਣੇ ਪਹਿਲਾਂ 25,000 ਲੋਕ ਆਪਾਂ ਸ਼ਹੀਦ ਕਰਵਾ ਲਏ, ਮਰਾ ਲਏ, ਪੰਜਾਬ ਅੱਜ ਬਾਕੀ ਸਟੇਟਾਂ ਨਾਲੋਂ ਪਿੱਛੇ ਰਹਿ ਗਿਆ ਪੰਜਾਬ ਉਹ ਇਹਨਾਂ ਕਰਕੇ। ਅਤੇ ਅਖੀਰਲੀ ਗੱਲ, ਤਿੰਨ ਸ਼ਖਸ, ਸੁਖਵੀਰ ਸਿੰਘ ਬਾਦਲ, ਹਰਸਿਮਰਤ ਕੌਰ ਬਾਦਲ ਅਤੇ ਮਜੀਠੀਆ ਸਾਹਿਬ, ਉਹ ਰੱਬ ਦੇ ਵਾਸਤੇ ਇੱਕ ਪਾਸੇ ਅੱਜ ਸ਼ਹੀਦ ਪਏ ਨੇ, ਸਾਰੇ ਪਾਰਟੀਆਂ ਦੇ ਲੀਡਰ ਅੱਜ ਚਲੇ ਜਾਣਗੇ, ਫੋਟੋਆਂ ਖਿਚਾ ਕੇ ਮੁੜੇ ਆਉਣਗੇ, ਪਰ ਉਹ ਜਿਹਦੇ ਘਰੇ ਇਹ ਸ਼ਹਾਦਤ ਦਾ ਜਾਮ ਜੀ ਨੇ ਪੀਤਾ ਹੁੰਦਾ, ਉਹ ਪਰਿਵਾਰਾਂ ਨੂੰ ਪਤਾ ਹੁੰਦਾ, ਬਾਅਦ 'ਚ ਨੌਕਰੀਆਂ ਵੀ ਮਿਲ ਜਾਣਗੀਆਂ, ਪੈਸੇ ਵੀ ਮਿਲ ਜਾਣਗੇ, ਪਰ ਉਹ ਇਨਸਾਨ ਨੇ ਵਾਪਸ ਨਹੀਂ ਆਉਣਾ, ਉਹ ਬੱਚਿਆਂ ਦੇ ਬਾਪ ਨੇ ਨਹੀਂ ਆਉਣਾ, ਉਹ ਘਰਵਾਲੀ ਦੇ ਘਰ ਵਾਲੇ ਨੇ ਨਹੀਂ ਆਉਣਾ, ਉਹ ਮਾਂ ਦੇ ਪੁੱਤ ਨੇ ਵਾਪਸ ਨਹੀਂ ਆਉਣਾ, ਜਿਨ੍ਹਾਂ ਨੂੰ ਦੁਲਾਰਾਂ ਨਾਲ ਆਪਣੇ ਸ਼ਿੰਗਾਰ ਕੇ ਬਾਰਡਰਾਂ 'ਤੇ ਮਾਵਾਂ ਭੇਜਦੀਆਂ, ਭੈਣਾਂ ਭੇਜਦੀਆਂ, ਵਾਈਫਸ ਘਰ ਵਾਲੀਆਂ ਭੇਜਦੀਆਂ, ਉਹਨਾਂ ਨੇ ਵਾਪਸ ਨਹੀਂ ਆਉਣਾ, ਉਹਨਾਂ ਨੂੰ ਨਹੀਂ ਮਿਲਣਾ ਕੁਛ। ਅਤੇ ਇਸ ਕਰਕੇ ਰੱਬ ਦੇ ਵਾਸਤੇ ਇਹ ਤਿੰਨੋਂ ਲੀਡਰ, ਜਿਨ੍ਹਾਂ ਦੇ ਅਕਾਲ ਤਖ਼ਤ ਦੇ ਜਥੇਦਾਰ ਵੀ ਜੇਬ 'ਚੋਂ ਨਿਕਲਦੇ ਆ, ਪਰਚੀ SGPC ਪ੍ਰਧਾਨ, ਇਹ ਸਾਫ਼ ਕਰ ਦੇਣ, ਅੱਜ ਮੁਲਕ ਦਾ ਐਡਾ ਵੱਡਾ ਨੁਕਸਾਨ ਹੋ ਰਿਹਾ, ਕਿੱਧਰੋਂ ਨੇਪਾਲ ਲੱਗਿਆ, ਕਿੱਧਰੋਂ ਪਾਕਿਸਤਾਨ ਲੱਗਿਆ, ਕਿੱਧਰੋਂ ਚਾਈਨਾ ਲੱਗਿਆ, ਅੱਜ ਮੌਕਾ ਹੈ, ਤੁਸੀਂ ਦੇਸ਼ ਦੇ ਨਾਲ ਖੜ੍ਹੇ ਹੋ ਜਾਂ ਤੁਸੀਂ ਦੇਸ਼ ਦੇ ਉਲਟ ਇਹ ਜਥੇਦਾਰਾਂ ਨਾਲ ਜਾਂ ਇਹਨਾਂ ਨਾਲ ਜਿਹੜੀ ਇਹ ਗੱਲ ਕਹਿੰਦੇ ਇਹਨਾਂ ਨਾਲ ਖੜ੍ਹੇ ਆ, ਸਾਫ਼ ਤੁਹਾਨੂੰ ਕਰਨੀ ਪਊਗੀ, ਕਰਨੀ ਪਏਗੀ, ਕਰਨੀ ਪਏਗੀ। ਅਤੇ ਇਹਨਾਂ 'ਤੇ ਸਖ਼ਤ ਤੋਂ ਸਖ਼ਤ ਸਾਡੀ ਕੇਂਦਰ ਸਰਕਾਰ ਪੰਨੂ ਐਂਡ ਕੰਪਨੀ 'ਤੇ ਉਹ ਕਰੇ, US ਨੂੰ ਕਹਿ ਕੇ ਕਰੇ, ਅਤੇ ਆਹ ਜਿਹੜੇ ਲੋਕਲ ਸਾਡੇ ਤਿੰਨ ਸ਼ਖਸ ਨੇ ਇਹਨਾਂ ਨੂੰ ਜਲਦੀ ਤੋਂ ਜਲਦੀ ਇਹਨਾਂ ਦੇ ਖਿਲਾਫ਼ ਦੇਸ਼ ਧਰੋਹੀ ਦੇ ਮੁਕੱਦਮੇ, ਦੇਸ਼ ਧਰੋਹ ਦੇ ਮੁਕੱਦਮੇ ਇਹਨਾਂ 'ਤੇ ਦਰਜ ਹੋਣੇ ਚਾਹੀਦੇ ਆ। ਇਸੇ ਤਰੀਕੇ ਨਾਲ ਇਹਨਾਂ ਨੂੰ ਰੋਕਣਾ ਪਏਗਾ, ਸਖ਼ਤੀ ਨਾਲ ਇਹਨਾਂ ਨੂੰ ਨਜਿੱਠਣਾ ਪਏਗਾ। ਅਤੇ ਇੰਨੀਆਂ ਗੱਲਾਂ ਮੈਂ ਕਹਿੰਦਾ ਹੋਇਆ, ਤੁਹਾਡਾ ਬਹੁਤ ਬਹੁਤ ਧੰਨਵਾਦ ਆ। ਜਲਦੀ ਤੋਂ ਜਲਦੀ ਇਹਨਾਂ ਨੂੰ ਸਖ਼ਤੀ ਨਾਲ, ਕਾਨੂੰਨ ਦੀ ਸਖ਼ਤੀ ਨਾਲ, ਕੋਈ ਮੈਂ ਇਹ ਨਹੀਂ ਕਹਿੰਦਾ ਕਾਨੂੰਨ ਦੀ ਉਲੰਘਣਾ ਕਰਕੇ, ਕਾਨੂੰਨ ਦੇ ਦਾਇਰੇ 'ਚ ਰਹਿ ਕੇ ਇਹਨਾਂ ਨਾਲ ਜਿਹੜਾ ਵਿਦਰੋਹ ਕੀਤਾ ਇਹਨਾਂ ਨੇ, ਦੇਸ਼ ਦੇ ਖਿਲਾਫ਼ ਇਹਨਾਂ ਨੇ ਜਿਹੜਾ ਝੰਡਾ ਚੱਕਿਆ, ਉਹਦੇ ਖਿਲਾਫ਼ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਅਤੇ ਜਿਹੜੇ ਉਹ ਬਾਹਰ ਵਾਲੇ ਬੈਠੇ ਆ, ਉਹਨਾਂ ਨੂੰ ਉੱਥੇ US ਨੂੰ ਕਹਿ ਕੇ ਸਾਡੀ ਇੰਡੀਆ ਗੌਰਮੈਂਟ ਆ ਜਿਹੜੀ, ਉਹ ਜਲਦੀ ਤੋਂ ਜਲਦੀ ਉਹਨਾਂ ਨੂੰ ਤਲੀ ਪਾਰ ਕਰਾਵੇ, ਉਹਨਾਂ ਨੂੰ ਡਿਪੋਰਟ ਕਰਾਵੇ ਉਰੇ, ਅਰ ਉਹਨਾਂ ਨੂੰ ਫਿਰ ਸਾਂਭੀ ਆ ਕੇ ਉਹਨਾਂ ਨੂੰ ਫਿਰ ਦੱਸੀਏ ਵੀ ਕਿਵੇਂ ਖਾਲਿਸਤਾਨ 'ਤੇ ਰੈਫਰੈਂਡਮ ਬਣਦਾ ਹੈ। ਬਹੁਤ ਬਹੁਤ ਧੰਨਵਾਦ, ਜੈ ਹਿੰਦ। ਗੁਰਪਿਆਰੋ, ਅੰਤ ਤਾਂ ਇੱਕੋ ਹੀ ਗੱਲ ਕਹਿਣਾ ਚਾਹਾਂਗੇ, ਬੇਸ਼ੱਕ ਭਾਰਤ ਸਰਕਾਰ ਹੋਵੇ ਜਾਂ ਪੰਜਾਬ ਸਰਕਾਰ, ਕੋਈ ਨਹੀਂ ਚਾਹੁੰਦਾ, ਭਾਰਤ ਦਾ ਕੋਈ ਵੀ ਵਾਸੀ ਨਹੀਂ ਚਾਹੁੰਦਾ ਕਿ ਭਾਰਤ ਦੇ ਵਿੱਚ ਕੋਈ ਵੀ ਕੌਮ ਕਦੇ ਵੀ ਕੋਈ ਵੱਖਵਾਦੀ ਆਵਾਜ਼ ਬੁਲੰਦ ਕਰੇ, ਪਰ ਸਰਕਾਰਾਂ ਦਾ ਆਪਣਾ ਫਰਜ਼ ਬਣਦਾ ਹੈ ਕਿ ਕਦੇ ਵੀ ਕਿਸੇ ਦੇ ਬਣਦੇ ਹੱਕ ਨਾ ਮਾਰੇ ਜਾਣ, ਘੱਟ ਗਿਣਤੀ ਕਹਿ ਕੇ ਕਿਸੇ ਨੂੰ ਵੀ ਤਸ਼ੱਦਦ ਦਾ ਨਿਸ਼ਾਨਾ ਨਾ ਬਣਾਇਆ ਜਾਵੇ, ਉਹਨਾਂ ਨੂੰ ਉਹਨਾਂ ਦੇ ਆਪਣੇ ਘਰ ਤੋਂ ਨਾ ਖਦੇੜਿਆ ਜਾਵੇ। ਕਿਉਂਕਿ ਬੀਤੇ ਕਈ ਦਿਨਾਂ ਤੋਂ ਤੁਸੀਂ ਵੇਖ ਰਹੇ ਹੋ ਲਗਾਤਾਰ UPMP ਤੋਂ ਵੀ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿਸ ਦੇ ਵਿੱਚ ਸਿੱਖਾਂ ਨੂੰ ਘਰਾਂ ਤੋਂ ਖਦੇੜਿਆ ਗਿਆ ਹੈ, ਜੰਗਲਾਂ ਵਿੱਚ ਸਿੱਖ ਰਹਿ ਰਹੇ ਨੇ, ਪਰ ਫਿਰ ਵੀ ਸਾਡੀਆਂ ਸਰਕਾਰਾਂ ਮੁੱਖ ਦਰਸ਼ਕ ਬਣ ਕੇ ਬੈਠੀਆਂ ਹੋਈਆਂ ਨੇ। ਜੇਕਰ ਸਰਕਾਰਾਂ ਅਜਿਹੇ ਮਾਹੌਲ ਦੇ ਵਿੱਚ ਕੋਈ ਠੋਸ ਕਦਮ ਨਹੀਂ ਚੱਕਣਗੀਆਂ, ਰਵਨੀਤ ਸਿੰਘ ਬਿੱਟੂ ਵਰਗੇ ਮੰਤਰੀ ਜੇਕਰ ਉਹਨਾਂ ਦੇ ਹੱਕ ਵਿੱਚ ਆਪਣੀ ਆਵਾਜ਼ ਬੁਲੰਦ ਨਹੀਂ ਕਰਨਗੇ, ਤਾਂ ਫਿਰ ਦੇਸ਼ ਵਿਰੋਧੀ ਤਾਕਤਾਂ ਆਪਣੇ ਤਰੀਕੇ ਨੌਜਵਾਨਾਂ ਨੂੰ ਉਕਸਾਉਣਗੀਆਂ ਵੀ ਅਤੇ ਭੜਕਾਉਣਗੀਆਂ ਵੀ, ਅਤੇ ਆਪਣਿਆਂ 'ਤੇ ਅਜਿਹੀ ਹੁੰਦੀ ਤਸ਼ੱਦਦ ਵੇਖ ਕੇ ਕਿਤੇ ਨਾ ਕਿਤੇ ਅਜਿਹੀਆਂ ਵੱਖਵਾਦੀ ਆਵਾਜ਼ਾਂ ਉੱਠਣੀਆਂ ਵੀ ਫਿਰ ਲਾਜ਼ਮੀ ਜਿਹੀਆਂ ਹੋ ਜਾਂਦੀਆਂ ਨੇ। ਇਸ ਲਈ ਸਰਕਾਰਾਂ ਦਾ ਆਪਣਾ
पहला फर्ज बनता है कि किसी के भी हक ना मारे जाण। जेकर किसी नूं घट गिणती देख के उसते तशद्दद की जाती है तो तशद्दद करन वालियां दे उत्ते बण दियां धारावां लगा के सजावां उन्हां नूं दित्तियां जाण, तां जो कदे भी कोई भी वखवादी आवाज़ उठे ही ना, ते जेकर उठ भी रहियां होण तां ओह अपने आप बंद हो जाण। तो यही सब इस मसले उत्ते की सोचते हो अपने विचार नीचे कमेंट्स दे विच जरूर देना। वीडियो चंगी लगी होवे लाइक ते शेयर भी जरूर करना। वाहिगुरु जी का खालसा, वाहिगुरु जी की फतेह। सिख धर्म की हर गतिविधि अते गुरबाणी वास्ते हुने सब्सक्राइब करो गुरबाणी अखंड बाणी, अते नोटिफिकेशन वास्ते बैल नूं रिंग करो।